ਟੈਕਸ ਦੇ ਵਿੱਚ ਜੋ ਟਰੱਕਿੰਗ ਕੰਪਨੀ ਆ ਜਿਹਦੇ ਉੱਤੇ ਇਹ ਕਿਹਾ ਜਾ ਰਿਹਾ ਸੀ ਕਿ ਇਹ ਉਹਨਾਂ ਦਾ ਟਰੱਕ ਤੇ ਟ੍ਰੇਲਰ ਆ ਜਿਹਦੇ ਵਿੱਚ 51 ਲੋਕਾਂ ਦੀ ਮੌਤ ਹੋਈ ਆ। ਬਹੁਤ ਹੀ ਬੁਰੀ ਇਨਸੀਡੈਂਟ ਹੋਈ ਸੀ ਪਰਸੋਂ, ਤੇ ਅੱਜ ਉਸ ਟਰੱਕਿੰਗ ਕੰਪਨੀ ਨੇ ਇਹ ਕਿਹਾ ਵੀ ਇਹ ਸਾਡਾ ਟਰੱਕ ਟ੍ਰੇਲਰ ਨਹੀਂ ਹੈਗਾ, ਇਹਨੂੰ ਕਲੋਨ ਕੀਤਾ ਗਿਆ ਸੀ। ਵੀ ਸਾਡਾ ਟਰੱਕ ਟ੍ਰੇਲਰ ਤਾਂ ਸਾਡੇ ਯਾਰਡ ਦੇ ਵਿੱਚ ਹੀ ਖੜਾ ਆ, ਪਰ ਉਹਦੀਆਂ ਜੋ ਵੀ ਪਲੇਟਸ ਆ, ਰਜਿਸਟ੍ਰੇਸ਼ਨ ਆ, ਉਹ ਸਾਰਾ ਕੁਝ ਚੋਰੀ ਕਰਕੇ ਐਗਜ਼ੈਕਟਲੀ ਸੇਮ ਜੋ ਟ੍ਰੈਫਿਕਰਸ ਹੈਗੇ ਜੋ ਲੋਕਾਂ ਨੂੰ ਨਗਾਉਂਦੇ ਆ, ਇਲੀਗਲ ਲੋਕਾਂ ਨੂੰ, ਉਹਨਾਂ ਨੇ ਇਹ ਵਰਤਿਆ ਸੀਗਾ। ਤੇ ਇਹ ਟਰੱਕ ਨੂੰ ਅਵੰਡਨ ਕਰ ਦਿੱਤਾ ਗਿਆ ਸੀ, ਸੈਨ ਐਂਟੋਨੀਓ ਦੇ ਵਿੱਚ ਛੱਡ ਦਿੱਤਾ ਗਿਆ ਸੀ ਤੇ ਇਹਦੀ ਕੋਈ ਮਕੈਨੀਕਲ ਪ੍ਰੋਬਲਮ ਸੀ। ਇੱਕ ਸਿਟੀ ਦਾ ਵਰਕਰ ਉੱਥੋਂ ਦੀ ਲੰਘ ਰਿਹਾ ਸੀ ਜਿਸ ਟਾਈਮ ਦੇ ਉੱਤੇ ਉਸਨੇ ਕੁਝ ਆਵਾਜ਼ਾਂ ਸੁਣੀਆਂ, ਤੇ ਉਸਨੇ ਫਿਰ ਪੁਲਿਸ ਨੂੰ ਕਾਲ ਕੀਤੀ ਤੇ ਦੇਖਿਆ ਉਹਦੇ ਵਿੱਚ 46 ਦੇ ਕਰੀਬ ਜੋ ਮਾਈਗ੍ਰੈਂਟ ਸੀ ਉਹ ਮੌਕੇ ਤੇ ਹੀ ਉਹਨਾਂ ਦੀ ਮੌਤ ਹੋ ਚੁੱਕੀ ਸੀ। 16 ਦੇ ਕਰੀਬ ਲੋਕ ਆ ਉਹ ਉਹਨਾਂ ਨੂੰ ਹਸਪਤਾਲ ਲਿਜਾਇਆ ਗਿਆ। ਕੁਝ ਲੋਕਾਂ ਦੀ ਮੌਤ ਜਿਹੜੀ ਆ ਉਹ ਹਸਪਤਾਲ ਜਾ ਕੇ ਹੋਈ ਹੈਗੀ ਆ। 18 ਵੀਲਰ ਦਾ ਟਰੱਕ ਕਲੋਨ ਸੀ, ਕਹਿੰਦੇ ਆਲਮੋ ਬੇਸਡ ਕੰਪਨੀ ਨੂੰ ਬਿਲੋਂਗ ਕਰਦਾ ਸੀ। ਉਹਦਾ ਸੇਮ ਕਲਰ, ਸੇਮ ਰਜਿਸਟ੍ਰੇਸ਼ਨ ਨੰਬਰ, ਸਾਰਾ ਕੁਝ ਰੱਖਿਆ ਗਿਆ। ਟਰੱਕਿੰਗ ਕੰਪਨੀ ਦੇ ਓਨਰ ਬੈਟਨ ਕੋਟ ਟਰੱਕਿੰਗ ਤੇ ਹਾਰਵੈਸਟਿੰਗ, ਇਹ ਉਹਨਾਂ ਨੇ ਸੈਨ ਐਂਟੋਨੀਓ ਐਕਸਪ੍ਰੈਸ ਨਿਊਜ਼ ਆ ਉਹਨੂੰ ਦੱਸਿਆ। ਕਹਿੰਦੇ ਵੀ ਜਿਹੜਾ ਸਾਡਾ ਰੈਫਰਿਜੀਰੇਟਰ ਟ੍ਰੇਲਰ ਆ ਉਹ ਤਾਂ ਸਾਡੇ ਯਾਰਡ ਦੇ ਵਿੱਚ ਪਿਆ, ਵੀ ਤੁਸੀਂ ਆ ਕੇ ਦੇਖ ਲਓ, ਉਹ ਉੱਥੇ ਖੜਾ ਆ। ਸੋ ਹੁਣ ਕਿਸੇ ਨੇ ਗਲਤ ਨੰਬਰ ਯੂਜ਼ ਕੀਤੇ ਹੈਗੇ ਆ। ਸਾਰਾ ਉਹਨਾਂ ਦੀ ਕਲਰ ਨੇ, ਜਿਹੜੀ ਪਲੇਟ ਨੰਬਰ ਹੁੰਦਾ, ਰਜਿਸਟ੍ਰੇਸ਼ਨ ਨੰਬਰ। ਬਾਰਡਰ ਪੈਟਰੋਲ ਆਫੀਸਰਸ ਬਹੁਤ ਵੱਡੀ ਗਿਣਤੀ ਦੇ ਉੱਤੇ ਮਾਈਗ੍ਰੈਂਟਸ ਨੂੰ ਫੜ ਰਹੇ ਹੈਗੇ ਆ ਜੋ ਬਾਰਡਰ ਕ੍ਰਾਸ ਕਰ ਰਹੇ ਹੈਗੇ ਆ। ਪਿਛਲੇ 1 ਮਹੀਨੇ ਦੇ ਵਿੱਚ 2,39,416 ਜੀ ਲੋਕਾਂ ਨੂੰ ਫੜਿਆ ਗਿਆ। ਇਸ ਤੋਂ ਪਹਿਲਾਂ 2,35,478 ਲੋਕਾਂ ਨੂੰ ਬਾਰਡਰ ਤੇ ਫੜਿਆ ਗਿਆ ਸੀ। ਜੀ ਬਿਲਕੁਲ। ਸੋ ਇਸ ਟਾਈਮ ਲੱਗ ਹੀ ਰਿਹਾ ਹਰਜੋਤ ਸਿੰਘ ਜੀ ਵੀ ਇਹ ਜਿਹੜੇ ਆਂਕੜੇ ਆ ਰਿਕਾਰਡ ਤੋੜਨਗੇ ਫਿਸਕਲ ਈਅਰ ਸਪਤੰਬਰ ਦੇ ਐਂਡ ਤੱਕ 2 ਮਿਲੀਅਨ ਤੋਂ ਵੱਧ ਇਹ ਜਿਹੜਾ ਆਂਕੜਾ ਵੱਧ ਜਾਣਾ ਆ। ਇਹ ਉਹ ਲੋਕ ਨੇ ਜਿਹੜੇ ਬਾਰਡਰ ਕ੍ਰੋਸ ਕਰਦੇ ਹੋਏ ਫੜੇ ਜਾਂਦੇ ਨੇ। ਅਜੇ ਬਹੁਤ ਸਾਰੇ ਅਜਿਹੇ ਹੁੰਦੇ ਨੇ ਜਿਹੜੇ ਸੇਫਲੀ ਕ੍ਰੋਸ ਕਰਨ ਦੇ ਵਿੱਚ ਕਾਮਯਾਬ ਵੀ ਜਿਹੜੇ ਉਹ ਰਹਿ ਜਾਂਦੇ ਆ, ਜਿਨ੍ਹਾਂ ਦੇ ਆਂਕੜੇ ਸਿਰਫ ਅਨੁਮਾਨਿਤ ਹੀ ਜਿਹੜੇ ਆ ਉਹ ਰਹਿੰਦੇ ਆ, ਕਿਆਸਰਾਈਆਂ ਜਿਹੜੀਆਂ ਇਸ ਦੇ ਵਿੱਚ ਰਹਿੰਦੀਆਂ ਆ। ਇਸ ਮਾਮਲੇ ਵਿੱਚ ਹਰਜੋਤ ਸਿੰਘ ਜਿੱਦਾਂ ਤੁਸੀਂ ਦੱਸਿਆ ਵੀ 3 ਅਰੈਸਟ ਜਿਹੜੀਆਂ ਹੁਣ ਤੱਕ ਹੋ ਚੁੱਕੀਆਂ ਹੈਗੀਆਂ ਨੇ। ਉੱਥੋਂ ਦੇ ਜਿਹੜੇ ਲਾ ਇਨਫੋਰਸਮੈਂਟ ਆ ਉਹਨਾਂ ਨੇ 3 ਬੰਦਿਆਂ ਨੂੰ ਇਹ ਹਿਊਮਨ ਸਮਗਲਿੰਗ ਦੀ ਜਿਹੜੀ ਟ੍ਰੈਜਡੀ ਜਿਸ ਵਿੱਚ 51 ਲੋਕ ਮਰੇ ਆ ਉਸ ਮਾਮਲੇ 'ਚ ਗ੍ਰਿਫਤਾਰ ਕਰ ਲਿਆ ਗਿਆ ਆ। ਸੋ ਪੁਲਿਸ ਨੂੰ 2 ਹੋਰ ਬੰਦੇ ਲੱਭੇ ਆ, ਮੈਕਸੀਕਨ ਮੂਲ ਦੇ ਫਰਾਂਸਿਸਕੋ ਤੇ ਉਆਨ ਕਲੌਡੀਓ। ਕਹਿੰਦੇ ਵੀ ਇਹ ਜਿਹੜੇ ਉਸ ਐਡਰੈਸ ਦੇ ਨਾਲ ਜੁੜੇ ਹੋਏ ਸੀਗੇ ਤੇ ਇਹਨਾਂ ਦੇ ਕੋਲ ਵੈਪਨਸ ਵੀ ਲੱਭੇ ਆ ਤੇ ਇਲੀਗਲੀ US ਦੇ ਵਿੱਚ ਰਹਿ ਰਹੇ ਸੀਗੇ ਤੇ ਹੁਣ ਉਹਨਾਂ ਨੂੰ ਉਸ ਉਹ ਇਹ ਸਾਰੀਆਂ ਧਾਰਾਵਾਂ ਦੇ ਨਾਲ ਚਾਰਜ ਕੀਤਾ ਗਿਆ ਹੈਗਾ ਆ। ਸੋ ਇਹ ਬਹੁਤ ਵੱਡਾ ਇੱਕ ਬਿਜ਼ਨਸ ਆ, ਕਾਇਓਟੀਜ਼ ਇਹਨਾਂ ਨੂੰ ਆਖਿਆ ਜਾਂਦਾ ਆ, ਜਿਹੜੇ ਇਹਨਾਂ ਲੋਕਾਂ ਨੂੰ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਦੇ ਉੱਤੇ ਪਹੁੰਚਾਉਂਦੇ ਨੇ। ਸੋ ਜਿਹੜਾ ਡੌਂਕੀ ਲਾ ਕੇ ਪਹੁੰਚਣਾ ਆ, ਸੋ ਤਕਰੀਬਨ ਇਹ ਚੀਜ਼ ਹੀ ਜਿਹੜੀ ਹੁੰਦੀ ਆ। ਅਜੋ ਸਿੰਘ ਜੀ ਕੱਲ੍ਹ ਵੀ ਆਪਾਂ ਜ਼ਿਕਰ ਕੀਤਾ ਸੀ, ਬਹੁਤ ਸਾਰੇ ਜਿਹੜੇ ਕਈ ਲੋਕਾਂ ਨੇ ਬਗੈਰ ਖਬਰ ਦੀ ਪੁਸ਼ਟੀ ਕੀਤੇ ਹੋਏ ਐਵੇਂ ਹੀ ਇਹ ਅਫਵਾਹਾਂ ਜਿਹੜੀਆਂ ਉਹ ਫੈਲਾ ਦਿੱਤੀਆਂ ਵੀ 46 ਜਿਹੜੇ ਪੰਜਾਬੀ ਮੁੰਡੇ ਆ ਉਹ ਇਸ ਟਰੱਕ ਟ੍ਰੇਲਰ ਦੇ ਵਿੱਚ ਡੌਂਕੀ ਲਾਉਂਦੇ ਹੋਏ ਜਿਹੜੇ ਆ ਉਹ ਮਰ ਗਏ ਆ। ਜਦਕਿ ਬਹੁਤਾਤ ਦੇ ਵਿੱਚ ਇਹ ਜਿਹੜੇ ਲੈਟਿਨ ਅਮੈਰੀਕਨ ਜਾਂ ਸੈਂਟਰਲ ਅਮੈਰੀਕਨ ਮੁਲਕਾਂ ਦੇ ਜਿਹੜੇ ਲੋਕ ਸੀਗੇ, ਇਹਨਾਂ ਦਾ ਮਰਨਾ ਵੀ ਆਫ ਕੋਰਸ ਮਾੜਾ ਆ, ਪਰ ਇੱਦਾਂ ਦੀਆਂ ਗਲਤ ਅਫਵਾਹਾਂ ਦੇ ਨਾਲ ਧੁੜਕੂ ਜਿਹੜਾ ਆ ਉਹ ਉੱਥੇ ਬੈਠੇ ਲੋਕਾਂ ਦਾ, ਉਹਨਾਂ ਪਰਿਵਾਰਾਂ ਦੇ ਵਿੱਚ ਵੱਧ ਜਾਂਦਾ ਹੈਗਾ ਆ ਵੀ ਖੌਰੇ ਉਹਨਾਂ ਦਾ ਹੀ ਕੋਈ ਪੁੱਤੀ ਨਾ ਹੋਵੇ। ਜੀ, ਟੈਕਸਸ ਦੇ ਗਵਰਨਰ ਗੈਬਟ ਗ੍ਰੈਗ ਐਬਟ ਨੇ ਇਹ ਸਾਰੀਆਂ ਜੋ ਮੌਤਾਂ ਹੋਈਆਂ ਉਹਨਾਂ ਦੇ ਲਈ ਬਲੇਮ ਪ੍ਰੈਜ਼ੀਡੈਂਟ ਬਾਈਡਨ ਹੋਣਾ ਨੂੰ ਦਿੱਤਾ ਹੈਗਾ। ਪ੍ਰੈਜ਼ੀਡੈਂਟ ਬਾਈਡਨ ਨੇ ਇਹ ਕਿਹਾ ਹੈ ਕਿ ਮੈਂ ਇਹ ਵਾਅਦਾ ਕਰਦਾ ਹਾਂ ਕਿ ਜੋ ਹਿਊਮਨ ਟ੍ਰੈਫਿਕਿੰਗ ਹੋ ਰਹੀ ਆ ਉਸ ਨੂੰ ਰੋਕੂੰਗਾ। ਇਹ ਜੋ ਲੋਕ ਇਸ ਤਰ੍ਹਾਂ ਪ੍ਰੋਫਿਟ ਬਣਾ ਰਹੇ ਆ ਇਹ ਬਹੁਤ ਹੀ ਸ਼ੇਮਫੁਲ ਹੈਗਾ ਆ, ਬਹੁਤ ਹੀ ਮਾੜੀ ਗੱਲ ਆ ਜੋ ਪੈਸੇ ਲੈ ਕੇ ਹਿਊਮਨ ਸਮਗਲਿੰਗ ਕਰਦੇ ਤੇ ਉਹ ਲੋਕਾਂ ਦੀਆਂ ਜੋ ਇਸ ਤਰ੍ਹਾਂ ਮੌਤਾਂ ਹੁੰਦੀਆਂ ਹੈਗੀਆਂ।